श्री नानक पद पंकज बंदन, पंकज बंदन सिमरो अंगद दोखन कंदन। गुर अमरदास हृदय नित त्यामु, हृदय नित त्यामु श्री गुरु रामदास गुण गामु। श्री अर्जन विघ्नन के नाशक, विघ्नन के नाशक श्री हर गोविंद सुमत प्रकाशक। श्री हर राय नमो कर जोरी, नमो कर जोरी श्री हर कृष्ण मनाए बहोरी। श्री तेग बहादुर परम कृपाला, गुरु मेरे परम कृपाला श्री गुरु गोविंद सिंह बसाला। तरों तरां पर पुन पुन सीसा, वाहिगुरु पुन पुन सीसा बंदो बार बार जगदीशा। मुख उचरे शास्त्र खट, पिंग गिरन चढ़ जाए अंध लखे बदरो सुने जो काल कृपा कराए। कहा बुद्ध प्रभु तुच्छ हमारी, वरना साको महिमा जो तिहारी। हम ना सकत कर सिफत तुम्हारी, आप लेओ तुम कथा सुधारी। परम सत्कार योग सतगुरां दी साजी और निवाजी, सतगुरु जी का खास रूप गुरु खालसा साध सिंह जी, फतेह दी सांझ पाओ फतेह बुलाओ जी। वाहिगुरु जी का खालसा, वाहिगुरु जी की फतेह। धन धन गुरु नानक देव महाराज, सच्चे पातशाह की अपार कृपा हुई है। जिहड़ी अपनी लड़ीवार कथा चल रही सी, धन गुरु नानक देव महाराज ने आप ही कृपा करके संगतां ते सेवा लई है। वो कथा अज फिर महाराज अरदास कीती है, प्रारंभ हुई है कथा जिथे आपां छड्डी सी पिछले 19 जिहड़े अपने दीवान तकरीबन लगे उन्हां विच कथा हुई। ते वीवां वी होया सी जिहदे विच थोड़ी जी विचार होई सी। उस तो अगे विचार आपां जन्म साखी दी महाराज दी, श्री गुरप्रताप सूत ग्रंथ दी वी कथा है, महाराज श्री नानक प्रकाश ते भाई बाले वाले वी जन्म साखी नाल नाल आपां, क्योंकि जदों विद्वान पढ़दा फिर सारयां दे विचार नाल रखदा। इस करके दोवें इतिहास विच ही महाराज की सिफत लिखी हुई है, धन गुरु नानक देव महाराज सच्चे पातशाह। सो संगत दे चरणां च बेनती है, आप जी तवज्जो दिओ। गुरु नानक की कथा सुनन दा इन्ना फल है कि वह जूना विच नहीं आएगा। ये महाराज ने कहा है, गुरु नानक जिन सुनिया वेख्या से फिर गर्भास ना भरिया जाए। गर्भास गर्भ विच, जिन्हां ने गुरु नानक नूं श्रद्धा नाल सुनिया वेख्या उनका जस कीता है जां सुनिया, सतसंग जी नूं सब कुछ ही मिल जाता। बस थोड़े जे मिनट तां ही अज ऐतवार दा आपां दिन रखिया, हर ऐतवार जिथे कथा छड्डांगे उत्थों शुरू कर लांगे। हर ऐतवार इस तरह ही कथा महाराज मेहर पर हाथ रख के सेवा लैन, 10-15 मिनट जो उपर लग जाए, क्योंकि अपनी अज अरदास हो गई है। बाद विच संगत नू सिर्फ चाह पानी छकाउणा आपां, ते कोशिश करांगे आपां 6:15 बजे इत्थे फतेह बुला दांगे।
सिर्फ क्योंकि 6 बजे तुम आम ही जाते हो, 10 मिनट होर कृपा कर दे। जे बहुती कोई एमरजेंसी है मजबूरी वो गुरु जानते हैं फिर जा भी सकते। सो कृपा करो आपां इतिहास कथा शुरू करन दा जिहड़ा मंगलाचरण वो भी गायन किया, क्योंकि इतिहास के नाल ये मंगलाचरण जरूर हुंदा। दसां गुरुआं दे अगे नमस्कार की जाती है, उन्हां नूं राध के फिर उन्हां दी कथा प्रारंभ की जाती है। सो आप जी ने श्रवण किया है, आओ हुण धन गुरु नानक देव महाराज की कथा कित्थे पहुँच गई है। ਆਪਾਂ ਇੱਥੇ ਤੱਕ ਸਰਵਣ ਕੀਤੀ ਅਜੇ ਸੱਜਣ ਠੱਗ ਕੋਲ ਮਹਾਰਾਜ ਪਹੁੰਚੇ ਨਹੀਂ ਸੀ। ਹੁਣ ਅੱਜ ਸੱਜਣ ਠੱਗਾਂ ਵਾਲਾ ਪ੍ਰਸੰਗ ਸੁਣਨਾ ਹੈ। ਆਪਾਂ ਤਾਂ ਜਿਹੜਾ ਪਹਿਲੀ ਉਦਾਸੀ ਅਹਿਮਦਾਬਾਦ ਗਏ, ਮਾਤਾ ਪਿਤਾ ਕੋਲ ਆਏ, ਭਾਈ ਬਰਦਾਨਾ ਨੇ ਜਦੋਂ ਭੁੱਖ ਲੱਗੀ ਉਹ ਪੰਡਾ ਬੰਨ ਲਿਆਇਆ ਅਤੇ ਮਹਾਰਾਜ ਨੇ ਫਿਰ ਵਾਪਸ ਭੇਜਿਆ ਵੀ ਵਾਪਸ ਕਰਿਆ। ਇੱਥੋਂ ਤੱਕ ਆਪਾਂ ਕਥਾ ਸੁਣੀ ਸੀ। ਹੁਣ ਆਪਾਂ ਅੱਜ ਸੱਜਣ ਦਾ ਉਧਾਰ ਕਰਨਗੇ, ਸੱਜਣ ਠੱਗ ਦਾ। ਮਹਾਰਾਜ ਜਗਤ ਜਲੰਧੇ ਨੂੰ ਤਾਰਦੇ ਹੋਏ ਮਹਾਰਾਜ ਤੁਲੰਬੇ ਦੀ ਧਰਤੀ 'ਤੇ ਪਹੁੰਚ ਗਏ ਨੇ। ਤੁਲੰਬਾ ਕਿੱਥੇ ਪੈਂਦਾ? ਮੁਲਤਾਨ ਦੇ ਵਿੱਚ। ਮੁਲਤਾਨ ਸ਼ਹਿਰ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਪਹੁੰਚ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਅੰਤਰ ਜਾਮੀ ਸੀ, ਉਹਨਾਂ ਨੂੰ ਪਤਾ ਸੀ ਕਿੱਥੇ ਜੀਵ ਦੁਖੀ ਨੇ, ਕਿੱਥੇ ਪਾਪ ਜ਼ਿਆਦਾ ਹੋ ਰਿਹਾ। ਉੱਥੇ ਉੱਥੇ ਪਹੁੰਚ ਕੇ ਮਹਾਰਾਜ ਉਹਨਾਂ ਨੂੰ ਸਿੱਧੇ ਰਸਤੇ ਪਾਇਆ। ਜਿਹੜੇ ਕੁਰਾਏ ਪਏ ਹੋਏ ਸੀ ਜਾਂ ਪਖੰਡਾਂ ਵਿੱਚ ਪਏ ਹੋਏ ਸੀ, ਭਰਮਾਂ ਵਿੱਚ, ਬੜੀ ਬੜੀ ਦੂਰ ਜਾ ਜਾ ਕੇ ਮਹਾਰਾਜ ਜਿੱਥੇ ਜਿੱਥੇ ਲੋੜ ਉੱਥੇ ਹੀ ਮਹਾਰਾਜ ਹਾਜ਼ਰ ਹੋ ਜਾਂਦੇ, ਭਲਾ ਕਰਦੇ ਸੀ। ਅਤੇ ਲੰਬੇ ਦੀ ਧਰਤੀ 'ਤੇ ਮਹਾਰਾਜ ਪਹੁੰਚ ਗਏ ਨੇ, ਜ਼ਿਲ੍ਹਾ ਮੁਲਤਾਨ ਸ਼ਹਿਰ ਵਿੱਚ। ਉੱਥੇ ਜਿਹੜਾ ਸ਼ਾਹੀ ਰਸਤਾ ਪੈਂਦਾ ਸੀ, ਅੱਜ ਦੀ ਲੈਂਗੁਏਜ 'ਚ ਕਹਿ ਦਈਏ ਜਿਵੇਂ ਹਾਈਵੇ, ਸ਼ਾਹੀ ਰਸਤਾ ਜਿਹੜਾ ਪੈਂਦਾ ਸੀ, ਇਤਿਹਾਸਾਂ ਵਿੱਚ ਇਹ ਲਿਖਿਆ ਗਿਆ, ਮੇਨ ਰਸਤਾ, ਵੱਡਾ ਰਸਤਾ। ਉੱਥੇ ਸੱਜਣ ਸ਼ਾਹ ਰਹਿੰਦਾ ਹੈ, ਉਹਦਾ ਨਾਂ ਲਿਖਿਆ ਸੱਜਣ ਸ਼ਾਹ। ਅਤੇ ਉਹਨੇ ਹਵੇਲੀ ਬਣਾਈ ਹੋਈ ਸੀ ਆਪਣੀ ਬੜੀ ਵੱਡੀ। ਉਹ ਹਵੇਲੀ ਦੇ ਵਿੱਚ ਉਹਨੇ ਕਈ ਕਮਰੇ ਬਣਾਏ ਹੋਏ ਸੀ। ਉਹ ਹਵੇਲੀ ਦੇ ਵਿੱਚ ਉਹਨੇ ਇੱਕ ਮੰਦਰ ਵੀ ਬਣਾਇਆ ਹੋਇਆ ਸੀ। ਉਹ ਹਵੇਲੀ ਵਿੱਚ ਉਹਨੇ ਮਸੀਤ ਵੀ ਬਣਾਈ ਹੋਈ ਸੀ, ਕਿਉਂਕਿ ਧਰਮ ਦੇ ਨਾਂ 'ਤੇ ਦੁਨੀਆ ਨੂੰ ਲੁੱਟਿਆ ਜਾ ਰਿਹਾ। ਅੱਜ ਵੀ ਉਹੀ ਗੱਲ ਹੈ, ਧਰਮ ਦੇ ਨਾਂ 'ਤੇ ਲੁੱਟਿਆ ਜਾ ਰਿਹਾ ਸਤਸੰਗ। ਉਹ ਧਰਮ ਦੇ ਜਿਹੜੇ ਸਥਾਨ ਬਣਾਏ ਸੀ ਸਿਰਫ ਲੁੱਟਣ ਵਾਸਤੇ ਬਣਾਏ, ਨਾ ਕਿ ਮੰਨਣ ਵਾਸਤੇ ਬਣਾਏ ਸੀ। ਮੰਦਰ ਬਣਾਇਆ, ਮਸੀਤ ਬਣਾਈ, ਜੇ ਮੰਦਰਾਂ ਨੂੰ ਮੰਨਦਾ ਉਹ ਵੀ ਫਸ ਜਾਏਗਾ ਜਾਲ ਵਿੱਚ, ਜਿਹੜਾ ਮਸੀਤਾਂ ਨੂੰ ਮੰਨਦਾ ਉਹ ਵੀ ਫਸ ਜਾਏਗਾ, ਵੀ ਕੋਈ ਬਚ ਨਾ ਸਕੇ। ਆ ਜਿਵੇਂ ਪਿੱਛੇ ਅਡੰਬਰ ਜਿਹਾ ਚਲਾਇਆ ਸੀ ਇੱਕ ਗੁਰੂ ਨੇ, ਸਾਰੇ ਨਾਂ ਰਖਾ ਲਏ ਸੀ ਉਹਨੇ ਵਿੱਚ ਹੀ, 5-7 ਨਾਂ ਵਿੱਚ ਆ ਜਾਣਾ, ਵੀ ਮੁਸਲਮਾਨ ਵੀ ਆ ਜਾਣਗੇ, ਸਾਰੇ ਹੀ ਆ ਜਾਣਗੇ। ਇਹ ਪੋਲਿਸੀ ਹੁੰਦੀ ਹੈ ਸਤਸੰਗ ਜੀ। ਉਹਨੇ ਇਸ ਤਰ੍ਹਾਂ ਕਈ ਧਰਮਾਂ ਦੇ ਸਥਾਨ ਬਣਾਏ, ਵਿੱਚ ਤਹਿਖਾਨੇ ਵਿੱਚ ਬਣਾਏ, ਜਿਹਦੇ 'ਚ ਗਰਮੀਆਂ 'ਤੇ ਵੀ ਮੌਸਮ ਠੰਡਾ ਰਹਿੰਦਾ। ਤਹਿਖਾਨੇ ਕਮਰੇ ਬਣਾਏ ਹੋਏ ਸੀ, ਆਏ ਗਏ ਦੀ ਆਦਰ ਮਾਣ ਬੜਾ ਕਰਦਾ ਸੀ, ਪਲੰਘ ਲਾਏ ਹੋਏ ਸੀ, ਸੋਹਣੀਆਂ ਸੋਹਣੀਆਂ ਮਹਿੰਗੀਆਂ ਚਾਦਰਾਂ ਲਾਈਆਂ ਹੋਈਆਂ ਸੀ ਉਹਨਾਂ 'ਤੇ। ਸੋ ਸਤਸੰਗ ਜੀ, ਗੁਰੂ ਨਾਨਕ ਦੇਵ ਮਹਾਰਾਜ ਹਵੇਲੀ ਕੋਲ ਆ ਕੇ ਨਾ ਮੁਸਕਰਾ ਪਏ ਸੱਚੇ ਪਾਤਸ਼ਾਹ, ਮੁਸਕਰਾਉਂਦਾ ਵਾ ਉਹਨੂੰ ਜਿਹਨੂੰ ਪਤਾ ਹੈ ਸਾਰਾ ਵੀ ਇੱਥੇ ਕੀ ਹੋ ਰਿਹਾ, ਕੀ ਕਹਿ ਕੇ ਲੋਕਾਂ ਨੂੰ ਸੱਦਿਆ ਜਾ ਰਿਹਾ ਅਤੇ ਅੰਦਰ ਕੀ ਵਰਤਦਾ ਹੈ। ਅੰਤਰਜਾਮੀ ਸਭ ਵਿਦ ਜਾਣੇ ਤਾਂ ਕਿਸ ਪੈ ਆਖ ਸੁਣਾਈਏ, ਗੁਰੂ ਨਾਨਕ ਤੋਂ ਕੀ ਛੁਪਾ ਸਕਦੇ ਹਾਂ ਆਪਾਂ। ਆਪਾਂ ਜਿੰਨੇ ਬੈਠੇ ਹਾਂ ਕੀ ਮਨਾਂ ਵਿੱਚ ਹੈ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੁਣ ਵੀ ਜਾਣਦੇ ਨੇ, ਤਾਂ ਹੀ ਤਾਂ ਮਾਰਗ ਨੇ ਜੈਸਾ ਸੇਵੈ ਤੈਸੋ ਹੋ ਗਏ। ਜਦੋਂ ਵੀ ਆਉਣਾ ਗੁਰੂ ਨਾਨਕ ਦੇ ਘਰ, ਕੋਈ ਵੈਰ ਭਾਵ, ਕੋਈ ਈਰਖਾਲੀ ਨਹੀਂ ਪਾਵਣਾ, ਨਹੀਂ ਤਾਂ ਫਲ ਨਹੀਂ ਆਪਾਂ ਨੂੰ ਮਿਲੇ। ਬਸ ਪੋਜ਼ਿਟਿਵ ਲੈ ਕੇ ਆਉਣਾ, ਭਲਾ ਭਲਾ ਮਾਰ ਸਭ ਦਾ, ਭਲਾ ਰਹਿਮ ਕਰੋ ਸਭ 'ਤੇ, ਦਇਆ ਕਰੋ। ਸੋ ਸਤਸੰਗ ਜੀ, ਗੁਰੂ ਨਾਨਕ ਦੇਵ ਮਹਾਰਾਜ ਮੁਸਕਰਾਏ। ਭਾਈ ਮਰਦਾਨਾ ਵੀ ਕਹਿੰਦਾ, ਮਹਾਰਾਜ ਬਾਬਾ ਟਾਈਮ ਹੋ ਗਿਆ, ਜਲਪਣ ਵੀ ਨਹੀਂ ਛਕਿਆ ਆਪਾਂ,
भाई मरदाना कोई नहीं उत्थे ना हवेली दे मगर गेट ते दो गार्ड खड़े हुए ने नौकर ਉਹ ਕਹਿ ਰਹੇ ਨੇ ਆਓ ਜੀ ਸੱਜਣ ਕੋਲ ਆਓ ਸੱਜਣ ਸ਼ਾਹ ਦੀ ਹਵੇਲੀ 'ਚ ਆਓ ਰਹਿਣ ਵਾਸਤੇ ਕਮਰੇ ਮਿਲਦੇ ਨੇ ਬੜੇ ਸੋਹਣੇ ਪਲੰਘ ਮਿਲਦੇ ਨੇ ਖਾਣਾ ਪੀਣਾ ਫ੍ਰੀ ਹੈ ਕੋਈ ਕਿਰਾਇਆ ਨਹੀਂ ਕੋਈ ਕੁਛ ਨਹੀਂ ਹੈ ਬਸ ਸੇਵਾ ਹੀ ਕਰਦਾ ਬੜਾ ਧਰਮੀ ਬੰਦਾ ਬੜਾ ਚੰਗਾ ਬੰਦਾ ਕਹਿਣ ਨਾਲ ਧਰਮੀ ਥੋੜ੍ਹਾ ਬਣ ਜਾਂਦਾ ਗੁਣ ਧਾਰਨ ਹੋਣ ਤਾਂ ਹੁੰਦਾ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇੱਥੇ ਸਾਰਾ ਕੁਛ ਮਿਲਦਾ ਇੱਥੇ ਆਏ ਗਏ ਨੂੰ ਥਾਂ ਮਿਲਦੀ ਹੈ ਰਹਿਣ ਵਾਸਤੇ ਮੁਸਾਫਰ ਵਾਸਤੇ ਕਹਿੰਦੇ ਹਾਂ ਮਹਾਰਾਜ ਸਪੈਸ਼ਲ ਉਹਦੇ ਵਾਸਤੇ ਬਣਾਇਆ ਹੋਇਆ ਹੈ ਅਸੀਂ ਰੁਕ ਸਕਦੇ ਹਾਂ ਇੱਥੇ ਹਾਂ ਮਹਾਰਾਜ ਤੁਸੀਂ ਕਿਉਂ ਨਹੀਂ ਤੁਸੀਂ ਤਾਂ ਚਿਹਰਿਆਂ ਤੋਂ ਬੜੇ ਅਮੀਰ ਲੱਗਦੇ ਅਮੀਰ ਦਿਲ ਕਹਿੰਦੇ ਆਓ ਜੀ ਆਓ ਜੀ ਆਇਆਂ ਨੂੰ ਸਾਧ ਸਿੰਘ ਜੀ ਜਿਹੜੇ ਨੌਕਰ ਸੀ ਅੰਦਰ ਲੈ ਗਏ ਸੋਹਣਾ ਜਿਹਾ ਕਮਰਾ ਸੀ ਉਹਦੇ 'ਚ ਪਲੰਘ ਲੱਗੇ ਹੋਏ ਸੀ ਚਿੱਟੀਆਂ ਚਾਦਰਾਂ ਉੱਥੇ ਜਾ ਕੇ ਬਿਠਾਤਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਭਾਈ ਮਰਦਾਨਾ ਜੀ ਵੀ ਨਾਲ ਨੇ ਸਤਿ ਸਿੰਘ ਜੀ ਆਉਣਾ ਇੱਧਰ ਗੁਰੂ ਨਾਨਕ ਦੇਵ ਮਹਾਰਾਜ ਨੂੰ ਭਾਈ ਮਰਦਾਨਾ ਕਹਿੰਦਾ ਸਤਿਗੁਰੂ ਜੀ ਵੇਖੋ ਦੁਨੀਆ ਚੰਗੀ ਵੀ ਕਿੰਨੀ ਹੈ ਦੁਨੀਆ ਕਿੰਨਾ ਭਲਾ ਕਰਨ ਵਾਲੀ ਦੁਨੀਆ ਆਹ ਵੇਖੋ ਕਿੰਨਾ ਖਰਚ ਕੀਤਾ ਲੋਕਾਂ ਦੇ ਭਲੇ ਵਾਸਤੇ ਆਏ ਗਏ ਸਾਧੂ ਸੰਤ ਮਹਾਤਮਾ ਕੋਈ ਆ ਜੇ ਗਰੀਬ ਆ ਜੇ ਵੇਖੋ ਮੰਦਰ ਵੀ ਬਣਾਇਆ ਮਸੀਤ ਵੀ ਬਣਾਇਆ ਕਿੰਨਾ ਧਰਮੀ ਹੈ ਕਿੰਨਾ ਚੰਗਾ ਬੰਦਾ ਮਹਾਰਾਜ ਕਹਿੰਦੇ ਤੈਨੂੰ ਚੰਗਾ ਲੱਗਦਾ ਆ ਚਿੱਟੀਆਂ ਚਾਦਰਾਂ ਤੈਨੂੰ ਸੋਹਣੀਆਂ ਲੱਗਦੀਆਂ ਇਹ ਤਾਂ ਪਾਪਾਂ ਦੇ ਖੂਨ ਦੇ ਨਾਲ ਭਿੱਜੀਆਂ ਹੋਈਆਂ ਨੇ ਚਿੱਟੀਆਂ ਦਾ ਰੰਗ ਜ਼ਰੂਰ ਹੈ ਪਰ ਖੂਨ ਨਾਲ ਲੱਤ ਪੱਤ ਨੇ ਪਾਪ ਦੇ ਖੂਨ ਆਪਾਂ ਪਲੰਘ ਤੇ ਨਹੀਂ ਬਹਿਣਾ ਆਪਾਂ ਨੀਚੇ ਬਹਿਣਾ ਇਹ ਪਲੰਘ ਤੇ ਵੀ ਬਹਿ ਕੇ ਨਾ ਪਾਪੀ ਦੇ ਤੇ ਵਕਾਰ ਹੀ ਪੈਦਾ ਹੁੰਦੇ ਨੇ ਇੱਥੇ ਨਹੀਂ ਬਹਿਣਾ ਭਾਈ ਮਰਦਾਨਿਆ ਥੱਲੇ ਬੈਠ ਉਹ ਤਾਂ ਚਲੇ ਗਏ ਸੀ ਥੱਲੇ ਬੈਠ ਉੱਧਰ ਜਾ ਕੇ ਜਿਹੜੇ ਨੌਕਰ ਸੀ ਉਹਨਾਂ ਨੇ ਸੱਜਣ ਸ਼ਾਹ ਨੂੰ ਦੱਸਿਆ ਵੀ ਜਿਹੜੇ ਆਏ ਨੇ ਨਾ ਤੇਰੇ ਹਵੇਲੀ ਵਿੱਚ ਹੁਣ ਬੜੇ ਅਮੀਰ ਬੰਦੇ ਲੱਗਦੇ ਨੇ ਉਹਨਾਂ ਦੇ ਚਿਹਰੇ ਇੰਨੇ ਲਾਲ ਛੂਹੇ ਲਾਲ ਐਂ ਲੱਗਦੇ ਨੇ ਵੀ ਜਿਵੇਂ ਆਪਣੀ ਅਮੀਰੀ ਨੂੰ ਲੁਕਾਉਂਦੇ ਹੋਣ ਸਾਦਾ ਜਿਹਾ ਲਿਬਾਸ ਪਾਇਆ ਉਹਨਾਂ ਨੇ ਚਿਹਰਿਆਂ ਤੋਂ ਤਾਂ ਲੱਗਦੇ ਨਹੀਂ ਵੀ ਉਹ ਸਾਦੇ ਹੋਣਗੇ ਫਕੀਰ ਹੋਣਗੇ ਉਹ ਤਾਂ ਕੋਈ ਅਮੀਰ ਹੀ ਲੱਗਦੇ ਨੇ ਚੰਗਾ ਖਜ਼ਾਨਾ ਲੱਗਦਾ ਆ ਗਿਆ ਆਪਣੇ ਕੋਲ ਸੱਜਣ ਕਹਿੰਦਾ ਵਾਹ ਵੀ ਵਾਹ ਆਹ ਕੀਤਾ ਵਧੀਆ ਕੰਮ ਐਂ ਕਰੋ ਉਹਨਾਂ ਦੀ ਆਦਰ ਮਾਣ ਚੰਗਾ ਕਰੋ ਕਹਿੰਦੇ ਜੀ ਉਹ ਪਲੰਘ 'ਤੇ ਬਿਠਾਇਆ ਚਾਦਰਾਂ ਵੀ ਨਵੀਆਂ ਕਹਿੰਦੇ ਠੀਕ ਹੈ ਐਂ ਕਰੋ ਫਿਰ ਪ੍ਰਸ਼ਾਦਾ ਤਿਆਰ ਕਰੋ ਉਹਦੇ ਵਿੱਚ ਨਾ ਭੰਗ ਅਤੇ ਧਤੂਰਾ ਉਹ ਪਾ ਦਿਓ ਪ੍ਰਸ਼ਾਦੇ ਵਿੱਚ ਆਪਾਂ ਇਹਨਾਂ ਨੂੰ ਮਾਰਨਾ ਨਹੀਂ ਇਹਨਾਂ ਨੂੰ ਲੁੱਟਣਾ ਬੇਹੋਸ਼ ਹੋ ਜਾਣਗੇ ਅੱਜ ਵਰਗੀ ਮੈਡੀਸਨ 'ਤੇ ਨਹੀਂ ਸੀ ਬੇਹੋਸ਼ ਦੀ ਇਹੀ ਹੁੰਦੀ ਸੀ ਭੰਗ ਪਾ ਦਿਓ ਧਤੂਰਾ ਪਾ ਦਿਓ ਉਹ ਖਾਣਗੇ ਬੇਹੋਸ਼ ਹੋ ਜਾਣਗੇ ਆਪਾਂ ਉਹਨਾਂ ਦੇ ਕੱਪੜੇ ਫਰੋਲ ਲਾਂਗੇ ਜਾਓ ਛੇਤੀ ਜਾਓ ਭੋਜਨ ਛਕਾਓ ਜਾ ਇੱਧਰ ਸੱਜਣ ਸ਼ਾਹ ਵੀ ਤਿਆਰੀ ਕਰਦਾ ਪਿਆ ਕਿਉਂਕਿ ਨੌਕਰਾਂ ਨੇ ਦੱਸਿਆ ਜੀ ਇੱਥੋਂ ਦਾ ਮਾਲਕ ਆਪ ਕਰਦਾ ਸੇਵਾ ਜਿਹੜਾ ਵੀ ਆਉਂਦਾ ਬੜੀ ਸੇਵਾ ਕਰਦਾ ਉਹ ਮਹਾਰਾਜ ਕਹਿੰਦੇ ਜਾਣ ਕੋਈ ਨਹੀਂ ਸੋ ਸਾਧ ਸਿੰਘ ਜੀ ਜਦੋਂ ਭਾਈ ਮਰਦਾਨੇ ਨੂੰ ਇੱਧਰ ਗੁਰੂ ਨਾਨਕ ਨੇ ਮਹਾਰਾਜ ਨੇ ਆਖਿਆ ਅਤੇ ਭਾਈ ਮਰਦਾਨਾ ਜੀ ਜਾਣਗੇ ਕਿ ਗੁਰੂ ਬਾਬਾ ਜੀ ਅੰਤਰ ਜਾਮ ਸੱਚੇ ਪਾਤਸ਼ਾਹ ਅਤੇ ਇੱਧਰ ਨੌਕਰਾਂ ਨੇ ਪ੍ਰਸ਼ਾਦਾ ਤਿਆਰ ਕਰ ਲਿਆ ਵਿੱਚ ਪਾਤਾ ਭੰਗ ਧਤੂਰਾ ਤਿਆਰ ਕਰਕੇ ਲੈ ਆਏ ਹੁਣ ਮਹਾਰਾਜ ਛਕਦੇ ਨਹੀਂ ਸੱਚੇ ਪਾਤਸ਼ਾਹ ਮਗਨ ਬੈਠੇ ਹੋਏ ਨੇ ਆਪਣੇ ਸਰੂਪ ਦੇ ਵਿੱਚ ਇੱਧਰ ਭਾਈ ਮਰਦਾਨੇ ਨੂੰ ਤਾਰ ਕੱਸ ਲਈ ਰਬਾਬ ਦੀ ਵੀ ਹੁਣ ਮਹਾਰਾਜ ਲਾਭ ਦੇਣਗੇ ਸ਼ਬਦ ਦਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸ਼ਬਦ ਦਾ ਲਾਭ ਦਿੰਦੇ ਨੇ ਸ਼ੁਰੂ ਕਰਦੇ ਨੇ ਸ਼ਬਦ ਅਤੇ ਇੱਧਰ ਸੱਜਣ ਸ਼ਾਹ ਤੁਰਿਆ ਆ ਰਿਹਾ ਸੱਜਣ ਸ਼ਾਹ ਵੀ ਇੱਥੇ ਕਰਕੇ ਪਹੁੰਚ ਗਿਆ ਮਹਾਰਾਜ ਦੇ ਦਰਵਾਜ਼ੇ ਦੇ ਕੋਲ ਹੀ ਆਉਣ ਲੱਗਾ ਕਮਰੇ ਦੇ ਕੋਲ
ਪਹਿਲੇ ਸਮੇਂ ਵਿੱਚ ਆਹ ਸਾਧਨ ਨਹੀਂ ਸੀ ਮੈਕ ਉੜ ਗਏ ਉਦੋਂ ਆਵਾਜ਼ ਪੋਲੂਸ਼ਨ ਹੁੰਦਾ ਨਹੀਂ ਸੀ ਆਵਾਜ਼ ਹੀ ਬੜੀ ਦੂਰ ਤੱਕ ਜਾਂਦੀ ਹੁੰਦੀ ਸੀ ਵਾਤਾਵਰਨ ਸਾਫ਼ ਹੁੰਦਾ ਸੀ ਮਾੜਾ ਜਿਹਾ ਕੋਈ ਬੋਲਦਾ ਸੀ ਮਤਲਬ ਪਿੰਡ 'ਚ ਆਵਾਜ਼ ਤੁਰ ਜਾਂਦੀ ਹੁੰਦੀ ਸੀ ਆਹ ਪਹਿਲਾਂ ਸਾਧੂ ਆਉਂਦੇ ਹੁੰਦੇ ਸੀ ਨਾ ਜਿਹੜੇ ਸ਼ਬਦ ਪੜ੍ਹ ਦਿੰਦੇ ਸੀ ਆ ਕੇ 4 ਵਜੇ ਸਾਰੇ ਪਿੰਡ ਵਿੱਚ ਆਵਾਜ਼ ਤੁਰ ਜਾਂਦੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇੰਨੇ ਸ਼ਬਦ ਪੜ੍ਹਿਆ ਗਰੀਬ ਨਿਵਾਸ ਸਤਿਗੁਰ ਸੱਚੇ ਪਾਤਸ਼ਾਹ ਨੇ ਸੂਹੀ ਮਹੱਲਾ ਪਹਿਲਾ ਸੂਹੀ ਰਾਗ ਵਿੱਚ 729 ਅੰਗ 'ਤੇ ਆਉਂਦਾ ਹੈ ਮਹਾਰਾਜ ਦਾ ਸ਼ਬਦ ਉੱਜਲ ਕਹਿ ਹਾਂ ਚਿਲਕਣਾ ਘੋਟਮ ਕਾਲੜੀ ਮਸ ਧੋਤਿਆਂ ਜੂਠ ਨ ਉਤਰੈ ਜੇ ਸੋ ਧੋਵਾਂ ਤਿਸ ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚਲਨ ਜਿੱਥੇ ਲੇਖਾ ਮੰਗੀਏ ਜਿੱਥੇ ਖੜੇ ਦਿਸਨ ਅੱਗੇ ਆਉਂਦਾ ਰਹਾਉ ਰਹਾਉ ਦਾ ਭਾਵ ਹੁੰਦਾ ਵੀ ਮਹਾਰਾਜ ਰੋਕੇ ਨੂੰ ਉੱਥੇ ਸ਼ਬਦ ਜਾਂ ਇਹਨੂੰ ਕੇਂਦਰੀ ਭਾਵ ਵੀ ਲੈ ਲੈਂਦੇ ਨੇ ਕੇਂਦਰੀ ਭਾਵ ਵਿਚਾਰ ਜਿਹੜੇ ਦੋਵਾਂ ਪਾਸਿਆਂ ਦੇ ਉੱਥੇ ਆ ਜਾਂਦੀ ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਦਿਸਨ ਕਈ ਵਾਰ ਸ਼ਬਦ ਸ਼ੁਰੂ ਨਹੀਂ ਹੁੰਦਾ ਸ਼ਬਦ ਤਾਂ ਸ਼ੁਰੂ ਹੁੰਦਾ ਉੱਜਲ ਕਿਹਾ ਤੇ ਰਾਗੀ ਵੀਰ ਪੜ੍ਹ ਦਿੰਦੇ ਨੇ ਸੱਜਣ ਸੇਈ ਇਹਨੂੰ ਕੇਂਦਰੀ ਭਾਵ ਇਹਦੇ ਭਾਵ ਹੁੰਦੇ ਨੇ ਸਤਸੰਗ ਮੰਨ ਲਓ ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਨੇ ਕੇਂਦਰੀ ਭਾਵ ਇਹ ਰੱਖਿਆ ਹੋਵੇ ਟੇਕ ਇੱਥੋਂ ਸ਼ੁਰੂ ਕੀਤਾ ਹੋਵੇ ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ ਜਿੱਥੇ ਲੇਖਾ ਮੰਗੀ ਹੈ ਜਿੱਥੇ ਖੜੇ ਦਸਨ ਮਹਾਰਾਜ ਕਹਿੰਦੇ ਉਹ ਸੱਜਣ ਉਹ ਹੁੰਦੇ ਨੇ ਬਈ ਜਿਹੜੇ ਨਾਲ ਚੱਲਦੇ ਨੇ ਸਾਥ ਦਿੰਦੇ ਨੇ ਸਾਥ ਨਿਭਾਉਂਦੇ ਨੇ ਦੁੱਖ ਸੁੱਖ ਵਿੱਚ ਖੜਦੇ ਨੇ ਕਹਿੰਦੇ ਸੱਜਣ ਪਰਖੇ ਜਾਂਦੇ ਜਦੋਂ ਵਾਰ ਹੋਣ ਤਲਵਾਰਾਂ ਦੇ ਉਦੋਂ ਪਤਾ ਲੱਗਦਾ ਸੱਜਣ ਦਾ ਇਸ ਕਰਕੇ ਇਹ ਸੱਜਣ ਜੇ ਦਰਵਾਜ਼ਾ ਮਹਾਰਾਜ ਐਂਟਰੀ ਹੋਣਾ ਸੀ ਅੰਦਰ ਹੀ ਜਾਣਾ ਸੀ ਜੀ ਉੱਥੇ ਪੈਰ ਰੋਕੇ ਜਦੋਂ ਸ਼ਬਦ ਪਿਆ ਨਾ ਕੰਨੀ ਪੈਰ ਅੱਗੇ ਪੁੱਟੇ ਨਹੀਂ ਗਏ ਐਸਾ ਕਿਹੜਾ ਫਕੀਰ ਹੈ ਇਹ ਤਾਂ ਸਾਰੀਆਂ ਗੱਲਾਂ ਮੇਰੇ 'ਤੇ ਲਾਗੂ ਨੇ ਜਿੰਨੇ ਮਹਾਰਾਜ ਇਸ ਸ਼ਬਦ ਵਿੱਚ ਪ੍ਰਵਾਨ ਲਾ ਰਹੇ ਨੇ ਅੱਗੇ ਲਾਉਣਗੇ ਹੁਣ ਬਗਲੇ ਦਾ ਲਾਉਣਗੇ ਸੱਚੇ ਪਾਤਸ਼ਾਹ ਕਹਿ ਭਾਂਡੇ ਦਾ ਲਾਉਣਗੇ ਗਰੀਬ ਨਿਵਾਸ ਵਿੱਚ ਦਲੀਲਾਂ ਦੇ ਦੇ ਕੇ ਸ਼ਬਦ ਵਿੱਚ ਸਮਝਾ ਰਿਹਾ ਉਹ ਇਕੱਲਾ ਇਕੱਲਾ ਅਸਰ ਉਹਦੇ 'ਤੇ ਹੋ ਰਿਹਾ ਜਿਵੇਂ ਆਪਾਂ ਕਹਿੰਦੇ ਹਾਂ ਕਥਾ ਮੇਰੇ 'ਤੇ ਲੱਗ ਗਈ ਬਾਣੀ ਮੇਰੇ 'ਤੇ ਲੱਗ ਗਈ ਅਤੇ ਹੋਰ ਬਾਣੀ ਕੰਧਾਂ ਨੂੰ ਸਮਝਾਉਣ ਵਾਸਤੇ ਕਿ ਪਸ਼ੂਆਂ ਨੂੰ ਸਮਝਾਉਣ ਵਾਸਤੇ ਇਹ ਬਾਣੀ ਸਾਰੀ ਬੰਦੇ 'ਤੇ ਲੱਗਦੀ ਇਹ ਬਾਣੀ ਸਾਰੀ ਬੰਦੇ ਨੂੰ ਸਮਝਾਉਣ ਵਾਸਤੇ ਬੰਦੇ 'ਤੇ ਲੱਗੇਗੀ ਸੱਜਣ 'ਤੇ ਲੱਗ ਗਈ ਸਤਸੰਗ ਕਿਉਂਕਿ ਸੱਜਣ ਵਿੱਚ ਘਾਟ ਸੀ ਸਾਡਾ ਭਲਾ ਕਰਦੀ ਬਾਣੀ ਮਾਂ ਕਿਹਨੂੰ ਝਿੜਕ ਦਿੰਦੀ ਪੁੱਤਰ ਨੂੰ ਕਿਉਂ ਦਿੰਦੀ ਵਹਿਰ ਹੈ ਮਾਂ ਦਾ ਨਹੀਂ ਮਾਂ ਦੀ ਝਿੜਕ ਦੇ ਵਿੱਚ ਬੱਚੇ ਦਾ ਫਿਊਚਰ ਹੈ ਕਾਮਯਾਬੀ ਹੈ ਸਫਲਤਾ ਹੈ ਵੀ ਇਹ ਕਾਮਯਾਬ ਹੋ ਜਾਏਗਾ ਝਿੜਕ ਦਿੰਦੀ ਮਾਂ ਸਮਝਾਉਂਦੀ ਹੈ ਅੱਛਾਈ ਵਾਲੇ ਪਾਸੇ ਲੈ ਕੇ ਜਾਂਦੀ ਜ਼ਿੰਦਗੀ ਬਣਾਉਂਦੀ ਮਾਂ ਪਹਿਲਾ ਗੁਰੂ ਪਹਿਲਾ ਉਸਤਾਦ ਪਹਿਲਾ ਟੀਚਰ ਪਹਿਲਾ ਅਧਿਆਪਕ ਸਤਸੰਗ ਦੀ ਮਾਂ ਹੀ ਮਾਂ ਦਾ ਕੋਈ ਵੈਰ ਨਹੀਂ ਹੁੰਦਾ ਗੁਰਬਾਣੀ ਸਾਡੀ ਮਾਂ ਹੈ ਸਤਸੰਗ ਜੀ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਮਾਂ ਹੈ ਸਾਡੀ ਸਾਨੂੰ ਸਮਝਾਉਂਦੀ ਹੈ ਬਾਣੀ 'ਚ ਝਿੜਕਾਂ ਦੇ ਦੇ ਕੇ ਸਮਝਾਉਂਦੀ ਵੀ ਮੇਰੇ ਬੱਚਿਓ ਨਾ ਐ ਨਾ ਕਰੋ ਐ ਤੁਹਾਡਾ ਜਨਮ ਸਭ ਕਿਹੜੀ ਮਾਂ ਨਹੀਂ ਚਾਹੁੰਦੀ ਮੇਰਾ ਬੱਚਾ ਖੁਸ਼ੀਆਂ ਮਾਣੇ ਹਰੇਕ ਮਾਂ ਜਿੰਨੀਆਂ ਮਾਵਾਂ ਬੈਠੀਆਂ ਨੇ ਮੇਰਾ ਬੱਚੇ ਨੂੰ ਖੁਸ਼ੀਆਂ ਮਿਲਣ ਕਾਮਯਾਬੀ ਮਿਲਣ ਸਫਲ ਗੁਰਬਾਣੀ ਵੀ ਪਿਆਰੇ ਉਹ ਸਾਡੇ ਵਾਸਤੇ ਸੋਚਦੀ ਹੈ ਸਾਨੂੰ ਸਮਝਾਉਂਦੀ ਤਾੜਦੀ ਹੈ ਸਾਡੇ ਭਲੇ ਵਾਸਤੇ ਵੀ ਅੱਗੇ ਪ੍ਰਲੋਕ ਇਹਨਾਂ ਦਾ ਸੁਹੇਲਾ ਹੋ ਜਾਵੇ ਇਹ ਲੋਕ ਸੁਖੀ ਹੈ ਪ੍ਰਲੋਕ ਸੁਹੇਲੇ ਇਹ ਬਾਣੀ ਕਹਿੰਦੀ ਹੈ ਜਦੋਂ ਮਹਾਰਾਜ ਨੇ ਸ਼ਬਦ ਪੜ੍ਹਿਆ ਸਤਸੰਗ ਜੀ ਸੱਜਣ ਦੇ ਪੈਰ ਫਿਰ ਅੱਗੇ ਹੋ ਕੇ ਮਹਾਰਾਜ ਦੇ ਕੋਲ ਹੋਇਆ ਅੱਗੇ ਸਨਮੁਖ ਬੈਠ ਗਿਆ ਮਹਾਰਾਜ
ਤੇ ਮਹਾਰਾਜ ਦਾ ਸ਼ਬਦ ਸੁਣਿਆ ਉੱਜਲ ਕਹਿਹਾ ਚਿਲਕਣਾ ਘੋਟਮ ਕਾਲੜੀ ਵਸ ਕਹਿਹਾ ਬਜ਼ੁਰਗ ਬੈਠੇ ਨੇ ਉਹਨੂੰ ਪਤਾ ਹੋਏਗਾ ਕਹਿਹਾ ਕਿਹਨੂੰ ਕਹਿੰਦੇ ਨੇ ਕਹਿਹਾ ਇੱਕ ਬਰਤਨ ਹੈ ਇੱਕ ਧਾਤ ਹੈ ਜਿਵੇਂ ਪਿੱਤਲ ਹੁੰਦਾ ਨਾ ਹੁਣ ਐਲੂਮੀਨੀਅਮ ਵੀ ਆ ਗਿਆ ਹੋ ਸਕੇ ਜਿਹੜੇ ਆਪਾਂ ਆ ਜਹਾਜ਼ ਲੋਹੇ ਦੇ ਭਾਂਡੇ ਹੁੰਦੇ ਨੇ ਐਲੂਮੀਨੀਅਮ ਸ਼ਾਇਦ ਹੀ ਬੋਲਦੇ ਨੇ ਤੇ ਉਹਨਾਂ ਵਿੱਚ ਖਾਣਾ ਘੱਟ ਬਣਾਇਆ ਕਰੋ ਘਰਾਂ 'ਚ ਤੁਹਾਨੂੰ ਬੇਨਤੀ ਹੈ ਜਿਹੜੇ ਕੁੱਕਰ ਆਦਿਕ ਹੁੰਦੇ ਨੇ ਉਹਦੇ ਨਾਲ ਸਲੋ ਪੋਜੀਸ਼ਨ ਪੋਜੀਸ਼ਨ ਜਿਹੜਾ ਨਾ ਕੈਂਸਰ ਸ਼ੁਰੂ ਹੁੰਦਾ ਹੌਲੀ ਹੌਲੀ ਮੜਾ ਮੜ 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 ਇੱਕ ਦਿਨ ਰੂਪ ਧਾਰ ਲੈਂਦਾ ਕੋਸ਼ਿਸ਼ ਇਹ ਕਰੋ ਇਹ ਸੰਤ ਪੁਰਸ਼ ਵੀ ਕਹਿੰਦੇ ਨੇ ਵਿਦਵਾਨ ਵੀ ਕਹਿੰਦੇ ਨੇ ਉਹਦੇ ਵਿੱਚ ਉਹ ਧਾਤ ਇੰਨੀ ਖਤਰਨਾਕ ਸੱਸ ਪਰ ਉਹ ਸਸਤੇ ਨੇ ਭਾਂਡੇ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਆਪਾਂ ਉਹ ਵਰਤੋਂ 'ਚ ਲਿਆਉਂਦੇ ਸਰਬਲੋਹ ਦੇ ਭਾਂਡੇ ਜੇ ਆਪਾਂ ਕਿਤੇ ਵਰਤ ਲਈਏ ਨਾ ਅੱਧੇ ਰੋਗ ਸਰੀਰ ਦੇ ਠੀਕ ਹੋ ਜਾਂਦੇ ਲੋਹੇ ਦੀ ਕੜਾਈ ਕਿੰਨਾ ਫਾਇਦਾ ਆਇਰਨ ਦੀ ਘਾਟ ਵੀ ਪੂਰੀ ਹੁੰਦੀ ਨਹੀਂ ਜ਼ਿਆਦਾ ਹੋ ਸਕਦਾ ਸਟੀਲ ਦੇ ਵਰਤ ਦੀ ਕਹਿਣਾ ਇੱਕ ਧਾਤ ਹੈ ਉਹਨੂੰ ਜਿੰਨਾ ਮਾਂਜੀਏ ਨਾ ਉਹ ਕਾਲ ਕੇ ਨਿਕਲੀ ਜਾਂਦੀ ਉਹਦੀ ਜੂਠ ਨਹੀਂ ਉਤਰਦੀ ਕਹਿਣਾ ਇੱਕ ਧਾਤ ਹੈ ਐਵੇਂ ਦੀ ਮਾਰੇ ਕਹਿੰਦੇ ਉੱਜਲ ਕਹਿਹਾਂ ਚਿਲਕਣਾ ਤੇ ਕਹਿਹ ਦਾ ਧਾਤ ਸਾਰੇ ਧਾਤਾਂ ਨੂੰ ਮਾਤ ਪਾਉਂਦਾ ਜਿਹੜਾ ਪਿੱਤਲ ਹੈ ਨਾ ਪਿੱਤਲ ਬਿਲਕੁਲ ਵਧੀਆ ਹੋ ਗਿਆ ਪਿੱਤਲ ਸੋਨੇ ਨੂੰ ਵੀ ਮਾਤ ਪਾ ਦਿੰਦਾ ਹੈ ਇੰਨੀ ਚਮਕ ਦਮਕ ਹੁੰਦੀ ਆਹ ਬੀਬੀਆਂ ਲੈਂਦੀਆਂ ਨਾ ਪਾਰਟੀ ਵਾਸਤੇ ਗਹਿਣੇ ਜਿਹੜੇ ਨਕਲੀ ਡੁਪਲੀਕੇਟ ਜਿਹੇ ਹੁੰਦੇ ਨੇ ਉਹ ਜਿਹੜੇ ਕਈਆਂ ਨੇ ਓਰੀਜਨਲ ਪਾਏ ਹੁੰਦੇ ਨੇ ਨਾ ਉਹਨਾਂ ਨੂੰ ਵੀ ਮਾਤ ਪਾਉਂਦੇ ਨੇ ਹੁੰਦੇ ਕੁਛ ਦਿਨਾਂ ਦੇ ਪਰਾਉਣੇ ਨੇ ਫਿਰ ਜਦੋਂ ਰੰਗ ਦਾ ਉਤਰਦਾ ਫਿਰ ਕਿਸੇ ਕੰਮ ਨਹੀਂ ਆਉਂਦੇ ਮਾਰ ਕਹਿੰਦੇ ਤੇਰੀ ਹਾਲਤ ਹੈ ਸੱਜਣਾ ਉੱਜਣ ਕਹਿਹਾ ਬਾਹਰੋਂ ਤਾਂ ਰੰਗ ਸੋਨੇ ਵਰਗਾ ਪਰ ਇਹਨੂੰ ਜੇ ਧੋਈਏ ਨਾ ਤੈਨੂੰ ਉੱਪਰੋਂ ਫਿਰ ਤੇਰੇ ਅੰਦਰੋਂ ਕਾਲਖ ਹੀ ਪਾਪਾਂ ਦੀ ਨਿਕਲੀ ਜਾਂਦੀ ਜਿਵੇਂ ਕਹਿ ਦੇ ਭਾਂਡੇ ਵਿੱਚੋਂ ਮਾਂਜੀਏ ਕਾਲਖ ਹੀ ਨਿਕਲੀ ਜਾਂਦੀ ਉੱਜਲ ਕਹਿਹਾ ਚਿਲਕਣਾ ਬੜਾ ਸੋਹਣਾ ਲੱਗਣਾ ਹੈ ਚਿਲਕਣਾ ਬਸਤਰ ਬੁਸਤਰ ਬੜੇ ਸੋਹਣੇ ਪਏ ਨੇ ਪਰ ਮਨ ਪਾਪਾਂ ਨਾਲ ਭਰਿਆ ਹੋਇਆ ਤੇਰਾ ਮਹਾਰਾਜ ਉਹਨੂੰ ਕਹਿ ਰਹੇ ਨੇ ਉੱਜਲ ਕਹਿਹਾਂ ਚਿਲਕਣਾ ਆਪਣੇ 'ਤੇ ਵੀ ਲਾਗੂ ਹੋ ਸਕਦਾ ਉੱਜਲ ਕਹਿਹਾਂ ਚਿਲਕਣਾ ਘੋਟਮ ਕਾਲੜੀ ਵਸ ਧੋਤਿਆਂ ਜੂਠ ਨਾ ਉਤਰੇ ਜੇ ਸੋ ਧੋਵਾਂ ਤਿਸ ਮਹਾਰਾਜ ਕਹਿੰਦੇ ਭਾਵੇਂ 100 ਵਾਰੀ ਵੀ ਧੋ ਲੈਂਦੇ ਕਹਿਹੇ ਦੇ ਭਾਂਡੇ ਉਹ ਜੂਠ ਨਹੀਂ ਉਤਰਦੇ ਉਹਨੇ ਕਾਲਖ ਨਿਕਲੀ ਜਾਣੀ ਨਿਕਲੀ ਜਾਣੀ ਉਹ ਕੰਮ ਸੱਜਣਾ ਤੇਰਾ ਹੈ ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚੱਲਣ ਮਾਰ ਕਹਿੰਦੇ ਸੱਜਣ ਹੁੰਦੇ ਨੇ ਜਿਹੜੇ ਨਾਲ ਚੱਲਦੇ ਨੇ ਨਾਲ ਖੜਦੇ ਨੇ ਇੱਥੇ ਮਾਰ ਕੇਂਦਰੀ ਪਾਵਿੱਤਰ ਹਾਓ ਬੈਠ ਗਿਆ ਸੱਜਣਾ ਆ ਕੇ ਜਦੋਂ ਬੈਠ ਗਿਆ ਮਹਾਰਾਜ ਲੰਗਰ ਛਕੋ ਮਾਰ ਕਹਿੰਦੇ ਨਹੀਂ ਕਿਉਂਕਿ ਸਾਹਮਣੇ ਧਤੂਰਾ ਸਾਹਮਣੇ ਭੰਗ ਵਿੱਚ ਦਿਸਦੀ ਪਈ ਹੈ ਸੱਚੇ ਪਾਤਸ਼ਾਹ ਸੋ ਸਾਧ ਸੰਗ ਜੀ ਬੋਲੋ ਨਾ ਵਾਹਿਗੁਰੂ ਬਸ ਜਿਹਨੇ ਜਾਣਾ ਜਾਣ ਲਓ ਕੋਈ ਗੱਲ ਇਤਿਹਾਸ ਵੱਡਾ ਹੈ ਗੁਰੂ ਨਾਨਕ ਵੱਡਾ ਸਭ ਤੋਂ ਖੁਸ਼ੀ ਲੈਣੀ ਗੁਰੂ ਨਾਨਕ ਦੇਵ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ ਭਾਈ ਮਰਦਾਨੇ ਕੇ ਥਾਲ ਕੀਤਾ ਮਾਰ ਕਹਿੰਦੇ ਭਾਈ ਮਰਦਾਨਿਆਂ ਵੇਖੀ ਇਹ ਪ੍ਰਸ਼ਾਦਾ ਨਹੀਂ ਹੋ ਇਹਦੇ 'ਚ ਭੰਗ ਹੈ ਧਤੂਰਾ ਹੈ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਸੱਜਣ ਨੇ ਛਕੀ ਨਾ ਮਾਰੇ ਕਹਿੰਦੇ ਫਿਰ ਮਾਰ ਨੇ ਅੱਗੇ ਸ਼ਬਦ ਉਚਾਰਿਆ ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦੇ ਸਨ ਜਦੋਂ ਲੇਖਾ ਮੰਗਿਆ ਫਿਰ ਜਾਂ ਸੱਜਣ ਹੁੰਦੇ ਨੇ ਦੁੱਖ ਸੁੱਖ ਵਿੱਚ ਕੱਢਦੇ ਨੇ ਤੂੰ ਤਾਂ ਸੱਜਣ ਬਣ ਕੇ ਲੋਕਾਂ ਨਾਲ ਧਰੋਹ ਕਰ ਰਿਹਾ ਕਹਿੰਦੇ ਨੇ ਖੂਹ ਬਣਾਇਆ ਸੀ ਘਰ ਵਿੱਚ ਕਈਆਂ ਵਿਦਵਾਨਾਂ ਨੇ ਵੀ ਸੁਣਾਇਆ ਉਹ ਮਾਰ ਕੇ ਖੂਹ ਵਿੱਚ ਛੱਡ ਦਿੰਦਾ ਹੁੰਦਾ ਸੀ ਉਹ ਖੂਹ ਹੀ ਭਰ ਦਿੱਤੇ ਸੀ ਮਾਰ ਮਾਰ ਕੇ ਲੋਕਾਂ ਨਾਲ ਇਹ ਵੀ ਕਈ ਵਿਚਾਰ ਸੁਣਾਉਂਦੇ ਨੇ ਅੱਗੇ ਮਾਰ ਕਹਿੰਦੇ ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ ਵੱਡੇ ਵੱਡੇ ਮਹਿਲ ਬਣਾਏ ਨੇ ਬੜੇ ਸੋਹਣੇ ਤੈਨੂੰ ਲੱਗਦੇ ਨੇ ਟੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ ਸੱਚੇ ਪਾਤਸ਼ਾਹ ਕਹਿੰਦੇ ਜੇ ਕੋਠੇ ਬਣਾਏ ਨੇ
रहन दे योग ही नहीं, फिर की पैदा फिर सखने ही ठीक। बग्गा बग्गे कपड़े तीर्थ मंझ वसन, घुट घुट जिया खामने बग्गे ना कही। बग्गे बगले च तो हंस के बड़ा फर्क होंगे, सस चिट्टा रंग हों चिट्टा हों, जिहड़ा बग्गा बगला है वह मच्छियां खाता है डंडियां खाता है, जिहड़ा हंस है वह मान सरोवर ते रहिंदा है हीरे मोती चुगदा है। महाराज कहिंदे है तां तू बगला ते बणिया हंस फिरदा है, अंदर तेरे पाप ने विकार ने, अंदर तू ये जीव हत्या दियां मच्छियां खाना है, जुल्म दियां डंडियां खाना है, तू बगले तो घट तू भी नहीं है, बारो रंग साफ है तेरा। बग्गा बग्गे कपड़े ते चिट्टे कपड़े पाए ने बग्गे कपड़े ते बड़ा सोहना बनया सूरत तेरा, पर घुट घुट जिया खावने बग्गे ना कही। सिमल रुख शरीर में मैजन देख फुलन, से फल कम नावनी ते गुण मैं तन हन। ये प्रमाण दिता मारने समय ਕਹਿੰਦੇ ਜਿਵੇਂ ਸਿਮਲ ਦਾ ਰੁੱਖ ਹੁੰਦਾ ਨਾ, ਉੱਚਾ ਵੀ ਬੜਾ ਹੁੰਦਾ, ਸੋਹਣਾ ਵੀ ਬੜਾ, ਫਲ ਵੀ ਬੜੇ ਵਧੀਆ, ਫੁੱਲ ਵੀ ਲੱਗਦੇ ਨੇ ਸੋਹਣੇ, ਪਰ ਪੰਛੀ ਆ ਕੇ ਬਹਿ ਜਾਂਦੇ ਨੇ, ਬਾਅਦ ਚੋਂ ਪਛਤਾਉਂਦੇ ਨੇ। ਕਿਉਂ? ਉਹ ਜਿਹੜੇ ਫਲ ਨੇ ਬੱਕ ਬੱਕੇ ਹੁੰਦੇ ਨੇ, ਤਾਂ ਕਰਕੇ। ਕਹਿੰਦੇ ਤੇਰਾ ਵੀ ਹਾਲ ਹੈ, ਲੋਕੀ ਬੜਾ ਸੋਹਣਾ ਮਹਿਲ ਵੇਖ ਕੇ ਬਹਿ ਜਾਂਦੇ ਨੇ, ਆ ਜਾਂਦੇ ਨੇ, ਅੰਦਰ ਤਾਂ ਧੂਰਾ ਭੰਗ ਪਾਇਆ ਹੋਇਆ, ਬੱਗਾ ਜਿਹਾ ਹੀ ਕੰਮ ਹੈ, ਬੱਕ ਬੱਕਾ ਜਿਹਾ ਹੀ ਕੰਮ, ਫਿਰ ਪਛਤਾਉਂਦੇ ਨੇ। ਅੰਧਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ, ਮਾਰੇ ਕਹਿੰਦੇ ਅੰਧੇ ਨੂੰ ਭਾਰ ਚੁਕਾਇਆ ਹੋਵੇ, ਉਹਨੂੰ ਕਹਿ ਪਹਾੜੀਆਂ ਦਾ ਰਸਤਾ ਲੰਘਾਉਣਾ, ਲੰਘਾ ਦੇਗਾ, ਅੰਨਾ ਕੀ ਜਾਣੇਗਾ ਪਹਾੜੀ ਨੂੰ, ਤੂੰ ਤੇਰੀ ਤੇਰੀ ਹਾਲਤ ਅੰਨਿਆ ਤਰ੍ਹਾਂ ਹੈ, ਤੇ ਭਾਰ ਚੁੱਕਦਾ ਪਿਆ ਲੋਕਾਂ ਦਾ ਭਲੇ ਦਾ, ਕਰ ਲੇਗਾ ਅੰਦਰ ਦਾ ਪਾਪ। ਅੱਖੀ ਲੋੜੀ ਨਾਲਾ ਹੋਂ ਚੜ ਲੰਘਾ ਕਿੱਤ, ਕਿਵੇਂ ਆਪਣੀ ਮੰਜ਼ਿਲ ਤੇ ਪਹੁੰਚ ਸਕਦਾ, ਨਹੀਂ ਪਹੁੰਚ ਸਕਦਾ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿੱਤ, ਨਾਨਕ ਨਾਮ ਸਮਾਲ ਤੂੰ ਵੱਧਾ ਛੁੱਟੈ ਜਿੱਤ। ਮਾਰ ਕਹਿੰਦੇ ਆ ਚਾਕਰੀਆਂ ਆ ਚਤਰਾਈਆਂ ਨਹੀਂ ਕੰਮ ਆਉਣੀਆਂ, ਚਤਰਾਈਆਂ ਨਾਨਕ ਨਾਮ ਵਾਹਿਗੁਰੂ ਦਾ ਨਾਮ ਸੰਭਾਲ ਤੇਰਾ ਭਲਾ ਹੋ ਜਾਏਗਾ, ਇਹ ਨਹੀਂ ਕੰਮ ਆਉਣੀ। ਸੱਸ ਨੀ ਕਿੱਡੀ ਕੁ ਵੱਡੀ ਗੱਲ ਹੈ, 10 ਮਿੰਟਾਂ ਦੀ ਗੁਰੂ ਨਾਨਕ ਦੀ ਖੁਸ਼ੀ ਲੈਣੀ ਹੈ ਕਿ ਗੁਰੂ ਨਾਨਕ ਜਾਣਦੇ ਨਹੀਂ, ਰਿਸ਼ਤੇਦਾਰ ਨੂੰ ਲੋੜ ਪੈ ਜੇ ਤੂੰ ਤਾਂ ਸਾਰਾ ਦਿਨ ਰਹਿਣ ਨੂੰ ਤਿਆਰ ਹੈ, ਅਤੇ ਗੁਰੂ ਵਾਸਤੇ ਦਾਤਾਂ ਭਾਵਨਾ ਵੱਡੀਆਂ ਵੱਡੀਆਂ, ਫਿਰ ਗੁਰੂ ਤਾਂ ਭਾਵਨਾ 'ਤੇ ਖੁਸ਼ ਹੋ ਕੇ ਦਾਤਾਂ ਦਿੰਦਾ, ਐਵੇਂ ਗੁਰੂ ਵੀ ਨਹੀਂ ਦਾਤਾਂ ਦਿੰਦਾ। ਬੇਨਤੀ ਅਰਦਾਸ ਕੀਤੀ ਨਾ, ਤਰਲਾ ਵੀ ਕੋਈ ਚੀਜ਼ ਹੁੰਦੀ ਹੱਥ ਜੁੜ ਕੇ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਚੰਗਿਆਈਆਂ ਜਿਹੜੀਆਂ ਤੇਰੀਆਂ ਚਤੁਰਾਈਆਂ ਨੇ ਕਿਸੇ ਕੰਮ ਨਹੀਂ, ਜੇ ਤੇਰਾ ਭਲਾ ਹੋ ਸਕਦਾ ਨਾਮ ਦੇ ਨਾਲ ਹੋ ਸਕਦਾ। ਸਤਸੰਗ ਜੀ ਗੁਰੂ ਨਾਨਕ ਦੇ ਚਰਨ ਫੜ ਲਏ, ਰੋਣ ਲੱਗ ਗਿਆ ਭੁੱਬਾ ਮਾਰ ਮਾਰ ਕੇ। ਮਹਾਰਾਜ ਜਿੰਨੀ ਵਾਰਤਾ ਸੁਣਾਈ ਇਹ ਸਾਰੀ ਮੇਰੇ 'ਤੇ ਲਾਗੂ ਹੁੰਦੀ, ਸਾਰੀ ਮੈਂ ਵੀ ਇੰਨਾ ਲੋਕਾਂ ਦੇ ਭਾਰ ਚ ਲੋਕਾਂ ਨੂੰ ਰਸਤਾ ਦੱਸਦਾ ਫਿਰਦਾ ਆਪ ਅੰਨਾ। ਮਹਾਰਾਜ ਮੈਂ ਵੀ ਕਹੇ ਭਾਂਡੇ ਤਰ੍ਹਾਂ ਪਾਪਾਂ ਨਾਲ ਭਰਿਆ ਹੋਇਆ, ਖੂਹ ਭਰੇ ਹੋਏ ਨੇ ਮਾਰ ਮਾਰ ਕੇ। ਸੱਚਿਆ ਪਾਤਸ਼ਾਹ ਮੇਰੇ 'ਚ ਵੀ ਇਹ ਅਵਗੁਣ ਹੈ, ਬਗਲੇ ਤਰ੍ਹਾਂ ਵਕਾਰ ਨੇ, ਮੈਂ ਵੀ ਮਾਰਦਾ ਲੋਕਾਂ ਡੱਡੀਆਂ ਮੱਛੀਆਂ ਤਰ੍ਹਾਂ, ਉਹਨਾਂ ਨੂੰ ਖਾਂਦਾ, ਉਹਨਾਂ ਕੋਲ ਮਾਇਆ ਲੁੱਟ ਲੈਂਦਾ, ਮੈਂ ਵੀ ਸਿਮਲ ਰੁੱਖ ਤਰ੍ਹਾਂ ਬੜਾ ਬਾਹਰੋਂ ਸੋਹਣਾ ਲੱਗਣਾ, ਬਾਅਦ ਵਿੱਚ ਅੱਖ ਧੂਰਾ ਪਾਉਣਾ, ਪੱਗ ਪਾਉਣਾ, ਉਹਦੇ ਵਿੱਚ ਇਹ ਸ਼ਬਦ ਦੇ ਸਾਰੇ ਬੰਧ ਮੇਰੇ 'ਤੇ ਲੱਗ ਪੈਂਦੇ ਨੇ। ਗੁਰੂ ਨਾਨਕ ਦੇਵ ਮਹਾਰ ਨੇ ਸਮਝਾਤਾ ਚਰਨਾਂ 'ਤੇ ਡਿੱਗ ਗਿਆ, ਮਹਾਰਾਜ ਮੇਰਾ ਭਰਾ ਕਰੋ ਜਿਵੇਂ ਮਰਜ਼ੀ। ਮਹਾਰਾਜ ਕਹਿੰਦੇ ਅਸੀਂ ਨਹੀਂ ਆਉਂਦੇ, ਕਹਿੰਦੇ ਤੇਰੀ ਟੁੱਟੇ ਹਵੇਲੀ ਢਾ ਦੇ, ਪਰ ਇਹੀ ਹਵੇਲੀ ਨੂੰ ਸੱਚ ਰੂਪ 'ਚ ਲੈ ਲੈ, ਜੋ ਵਿਖਾਵਾ ਕਰਦਾ ਨਾ ਰੀਅਲ ਲਿਆ ਉਹਨੂੰ, ਬਿਲਕੁਲ ਰਹਿਣ ਦੇ ਐਵੇਂ ਇਹਨੂੰ, ਪਰ ਰੀਅਲ 'ਚ ਲਿਆ। ਕਹਿੰਦੇ ਠੀਕ ਹੈ ਮਹਾਰਾਜ। ਮਹਾਰਾਜ ਕਹਿੰਦੇ ਇਹਨੂੰ ਧਰਮਸ਼ਾਲਾ ਬਣਾ ਦੇ,
कोई भी मुसाफिर हुंदा नाम जपा, नाम जप प्रशादा छका कपड़ा दे उन्हां नूं, पर पाप ना कमा। सच जानी तू सच्चा सज्जन बन देगा, सच्चा सज्जन उंदा अपना दा भला हुंदा, होरां दा भी भला करदा, होरां दा लोड़वंदां दा भला करदा। सस असल सच्चे असल सही बंदे सज्जन उही हुंदे ने, आ वेखो लोड़वंदां दा भी भला करदे ने। ते महाराज कहिंदे ओ सज्जना दे नाल अकाल पुरख सज्जन भी खड़दा, उन्हां दा मददगार बनदा लोक परलोक विच। जे तू सज्जन है फिर सज्जन बन। महाराज ने उत्थे समझाया ते उन्हूं उन्दा भला कर दिता सच्चे पातशाह ने। इत्थे साखी संपूर्ण हो जाणी। हुण इस तों अगे महाराज बाबा फरीद दे स्थान ते जाणगे, उत्थे भी भलाई दी लोड़ सी, भला करके आउणगे सच्चे पातशाह। बड़ा सत्कार कीता संगत ने, कथा वास्ते माया भी अर्पण कीती जिन्हां खजाने च आई, सो खजाने महाराज भरपूर करन। ते सब तों वड्डी माया जिहड़ा तुसीं इक मन हो के बैठे, सब तों वड्डा सत्कार इह है। ते तुहाडा दिलों धन्नवाद, हथ जोड़ के धन्नवाद। गुरु नानक दा इतिहास तुसीं बड़े प्रेम सत्कार नाल सुणिया। गुरु नानक तुहाडियां झोलियां भरे, तुहाडे बच्चियां ते तुहाडे परिवारां ते मेहर भरिया हथ रख के तुहाडियां मनोकामना गुरु नानक पूरियां करे। इत्थों ही आपां अगले ऐतवार शुरू करांगे, ते अगे तों आपां अरदास रखांगे 6 बजे। पहला अरदास नहीं करांगा, देग प्रसाद जे कोई खिचल करे खुशी लैनी गुरु नानक देव महाराज दी, लास्ट विच ही रखा करांगे। अज कथा शुरू करनी सी तां करके एक तां अरदास हो गई कथा दे विच पहला, वी महाराज आग्या दो कथा आरंभता करन दी। ये आसरा हो गया महाराज दा बड़ा वड्डा आसरा, उन्होंने ही करवाना, तुहाडे ते मेहर भरिया हथ रख के आप ही करवाना, आप ही सुनना उन्होंने सच्चे पातशाह। इस करके महाराज ने सज्जन नूं जदों समझाया, सज्जन ने बुराइयां छड्ड दित्तियां। अज भी गुरु नानक इस तरह ही समझा रहे ने बाणी विच सानू सारिआं नूं, छड्ड दित्ती बुराई, हवेली बना दित्ती। सतनाम वाहिगुरू दा जाप हुंदा है सवेरे शाम, आए गए दी हुण आओ भगत हुंदी सेवा हुंदी, जुल्म नहीं हुंदा। सतसंग जी सच जाणे हुण उह गुरद्वारा बन गया। आ जिहड़े गुरद्वारे शुरू होए ने ना गुरु नानक ने कराते सी, जिथे जाते उत्थे ही बनाते रहे ने महाराज। उत्थों के राजे इलाके मुखी नूं कहिंदे इत्थे धर्मशाला बना दे, है ना हुण गुरु नानक दी कृपा। घर घर अंदर धर्मशाल होवे कीर्तन सदा वसोआ, घर घर विच धर्मशाला बनाती गुरु नानक ने। धर्मशाला किहनूं कहिंदे? धर्म सच अकाल पुरख वाहिगुरु परमात्मा। साल कहिंदे थां जिथे रब नूं बैठ के जिहड़ी थां ते याद कीता जांदा ते आ जांदा नितनेम पाठ करदे उहनूं कहिंदे ने धर्मशाल। सचखंड उहनूं वी कह सकदे आ, पहलां वी आपां सचखंड दे अर्थ कीते ने, धर्मशाल दे इह अर्थ ने। सच परमात्मा खंड थां सचखंड, जिथे रब दा ही सच्चे नूं याद कीता जांदा, भावें जपजी साहिब दा पाठ, चौपाई साहिब दा मूल मंत्र दा पाठ, सच है ना। उत्थे इह कम्म होण लग गया सज्जन दी हवेली विच। फिर सज्जन ठग नहीं रहा, फिर सज्जन संत बन गया। सतसंग संत, संत का की काम होंदा पुछो महाराज। कबीर सेवा को दोए भले, एक संत एक राम। उन्हां दा की काम होंदा? कहिंदे जिहड़ा संत है वह नाम जपाउंदा है, ते जिहड़ा नाम है वह मुक्ति करदा है। राम जो दाता मुक्त को संत जपावे नाम, संत की यह परिभाषा। वह नाम जपाउंदा, जपदा तो जपाउंदा, जिवें संत बाबा महेंद्र सिंह जी कार शर्मा जपदे ने ते सानूं जपाउंदे। होर बड़े महापुरश श्री मान संत बाबा मान सिंह ने अपने नेड़े ने महापुरश बंदगी वाले। इस करके जपदे ने जपाउंदे ने सानूं, गुरु नाल जुड़े ने, जोड़ रहे ने गुरु ग्रंथ साहिब नाल, बाणी नाल जोड़ रहे ने सानूं सारिआं नूं। खैर सतसंग जी महाराज ने भला कर दिता, उन्हूं संत बना दिता महाराज। अगे हुण बाबे फरीद वल चल पे सच्चे पातशाह। होईआं भुल्लां दी माफ़ी संगत दे चरणां च बेनती है। जिन्हें जाणा हुण तकरीबन समाप्ति है, थोड़े जिहे मिंट आपां 5-7 मिंट नाम जपाउंदे हाँ, फिर आपां अरदास करदे हाँ, हुक्मनामा होएगा। जिन्हें जाणा है, क्योंकि तुहाडे फर्ज बड़े ने, बच्चे छोटे छोटे
ਘਰਾਂ ਦੇ ਹੋਰ ਬੜੇ ਕੰਮ ਧੰਦੇ ਹੁੰਦੇ ਨੇ। ਸੋ ਜਿਹਨੇ ਜਾਣਾ ਉਹ ਜਾ ਸਕਦਾ ਹੈ, ਪਰ ਆਪਾਂ ਇੱਕ ਸ਼ਬਦ ਪੜ੍ਹਨਾ ਹੈ, ਥੋੜ੍ਹਾ ਜਿਹਾ ਸਿਮਰਨ ਕਰੀਏ, ਨਾਲ ਸਮਾਂ ਆਪਣੀ ਸਮਾਪਤੀ 'ਤੇ ਆ ਜਾਏਗਾ। ਸੋ ਆ ਉਹ ਸ਼ਬਦ ਪੜ੍ਹੀਏ, ਮਹਾਰਾਜ ਇਹਨਾਂ ਨੂੰ ਸਮਝਾਇਆ। ਸੱਜਣਾ ਸਭ ਦਾ ਤੂੰ ਸੱਜਣ ਬਣ ਜਾ, ਸੱਜਣਾ ਸਭ ਦਾ ਤੂੰ ਸੱਜਣ ਬਣ ਜਾ, ਸੱਜਣਾ ਸਭ ਦਾ ਤੂੰ ਸੱਜਣਾ ਸਭ ਦਾ ਛੱਡ ਦੇ ਪਾਪ ਕਮਾਉਣੇ, ਸੱਜਣਾ ਛੱਡ ਦੇ ਪਾਪ ਕਮਾਉਣੇ, ਛੱਡ ਦੇ ਪਾਪ ਸੱਜਣਾ ਛੱਡ ਦੇ ਪਾਪ ਕਮਾਉਣੇ, ਸੱਜਣਾ ਛੱਡ ਦੇ ਪਾਪ ਕਮਾਉਣੇ, ਛੱਡ ਦੇ ਪਾਪ ਕਮਾਉਣੇ, ਸੱਜਣਾ ਛੱਡ ਦੇ ਪਾਪ ਸੱਜਣਾ ਸਭ ਦਾ ਤੂੰ ਸੱਜਣ ਬਣ ਜਾ, ਸੱਜਣਾ ਸਭ ਦਾ ਤੂੰ ਸੱਜਣ ਬਣ ਜਾ, ਸੱਜਣਾ ਸਭ ਦਾ ਤੂੰ ਸੱਜਣ ਸੱਜਣਾ ਸਭ ਦਾ ਤੂੰ ਸੱਜਣ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ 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 ਵਾਹਿਗੁਰੂ, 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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ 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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ